जिहड़ी फिटिंग है वह परफेक्ट तरीके नाल नहीं बैठती, जे फिटिंग परफेक्ट तरीके नाल नहीं बैठूगी तो अपना गला पिछे नूं चला जांदा। यही है कि गला पिछे नूं जाण दा मेन रीजन भी बन जाती है चीज। हिप दे जो आपां कट लगाए सी उहनां नूं ज्वाइंट करना। सत श्री अकाल जी सारिआं नूं, अज आपां वीडियो बनाउण जा रहे हां कि गला पिछे नूं क्यों जांदा है। तां उहदे लई मैं एक वीडियो दे विच ट्रिक्स भी दसांगी कुछ जिहड़ियां कि तुहाडे लई बहुत ज़्यादा बेनीफिट देणगीआं तुहानूं, ते नाल ही तुहानूं इस वीडियो दे विच इह नॉलेज मिलेगी कि मोस्टली कमेंट आ रहे सी तो गला पिछे नूं क्यों जांदा है। तां अज इसे क्वेश्चन दे उपर एक वीडियो बन रही है कि गला पिछे नूं जांदा उसका कारण की है। तां आओ आपां देखदे हां कि आपां गला पिछे नूं किस तरह जाण तों आपां इस सॉल्व कर सकते हैं इस प्रॉब्लम नूं। हाँ जी, इस वीडियो दे विच मैं तुहानूं कुछ सिंपल जिहियां ट्रिक्स भी दसांगी, इस करके तुसीं वीडियो नूं बिना स्किप किए पूरी वीडियो देखनी है, फिर ही तुहानूं उहनां सारियां ट्रिक्स बारे जानकारी हो सकती है। ये जिवें कि शर्ट है, इहनूं बैक साइड शर्ट दी रेडी कर ली है, इस तरह ही मैं फ्रंट भी पूरी तरह रेडी कर लिया। गला बना लिया, पिछला गला बना लिया, तो हुण आपां मेन जो अपना गला पिछे नूं क्यों जांदा, सब तो पहले आपां एक छोटी जी ट्रिक नाल तुहानूं दसदी हां मैं कि आप तीरे किवें अटैच करने हैं। कई बार होंगे कि तीरे सीधे अटैच करते हैं तो अपनी आ सीन इस तरह रह जाती है, बट इनू गुम सियाण किवें बनाउणी आ, इहनू आपां की करांगे, जिहड़ा आपां बैक साइड दा आपां पट्टी लगाउणे आ, पट्टी लगा के मैं तैयार कर चुकी हूँ ऑलरेडी। जे तुहानूं इस बारे कोई जानकारी चाहिए तो डायरैक्ट मैसेज कर सकते हो तुसीं मैनूं, मैं इस ते भी एक वीडियो बना के देवांगी तुहानूं। इस तरह ही आपां इहनूं की करांगे, फ्रंट गले नूं आपां फ्रंट साइड नूं आपां उपर रखना, बैक साइड नूं आपां नीचे रखना। ये अपनी फ्रंट साइड आ, ये अपनी बैक साइड आ। फ्रंट नूं आपां उपर रख के की करांगे, इहनूं आपां खोल लांगे। इहनूं खोलण तों बाद आपां जिथे अपनी सीन आ रही है वाली, जिथों आपां पट्टी अटैच कीती हुई आ, इहनूं आपां गले दे बिल्कुल इत्थे रख लांगे। इहनूं इस तरह रखांगे आपां, मैं दुबारा दिखा रही हूँ जूम करके, इहनूं इस तरह रख लांगे आपां। दैन उस तो बाद इनू आपां उपरों फोल्ड कर देंगे। इनू आपां अगे पिछे ना खिसके इहदा कारण तां आपां मशीन ते चलदे आं। हुण आपां इत्थों रख के इनू नीचे रख लेंगे, सीन अप दे के उस तो बाद इत्थों आपां बिल्कुल कपड़े नूं सीधा कर लेंगे। कपड़ा ना तां खिंचना ते ना ही बड़ा लूज छड्डना, इनू बिल्कुल इक्को जिहा होना चाहिए। हुण आपां इत्थों इनू स्टिच कर लेंगे, इत्थों आपां चंगी तरह जॉइंट कर लेंगे, जोड़ नूं ਵਧੀਆ ਤਰੀਕੇ ਨਾਲ ਲਾਵਾਂਗੇ ਤਾਂ ਕਿ ਆਪਣਾ ਜੋੜ ਖੁੱਲ੍ਹ ਨਾ ਸਕੇ। ਅਤੇ ਇੱਕ ਨਾ ਹਮੇਸ਼ਾ ਸੀਨ ਡਬਲ ਲਗਾਉਣੀ ਚਾਹੀਦੀ ਹੈ। ਇਹ ਆਪਣਾ ਇੱਕ ਸਾਈਡ ਦਾ ਤੀਰਾ ਅਟੈਚ ਹੋ ਚੁੱਕਿਆ, ਇਸੇ ਤਰ੍ਹਾਂ ਆਪਾਂ ਦੂਸਰੇ ਸਾਈਡ ਦਾ ਤੀਰਾ ਅਟੈਚ ਕਰਾਂਗੇ। ਹੁਣ ਮੈਂ ਤੁਹਾਨੂੰ ਇਹ ਗਲਾ ਸ਼ੋਅ ਕਰ ਰਹੀ ਹਾਂ, ਇਹ ਫਿਰ ਇਸ ਤਰ੍ਹਾਂ ਆ ਜਾਏਗਾ। ਇਹ ਆਪਾਂ ਇੱਧਰੋਂ ਕੀਤਾ ਹੋਇਆ, ਇਹਨੂੰ ਆਪਾਂ ਇਸ ਤਰ੍ਹਾਂ ਪਲਟ ਲਾਂਗੇ। ਤਾਂ ਦੇਖੋ ਆਪਣੀ ਬਿਲਕੁਲ ਅੰਡਰਗਰਾਊਂਡ ਸੀਨ ਹੋ ਗਈ ਆ ਇੱਥੋਂ। ਹੁਣ ਆਪਾਂ ਇੱਥੋਂ ਇੱਧਰ ਤੁਰਪਾਈ ਮਾਰ ਦਾਂਗੇ, ਬੈਕ ਸਾਈਡ 'ਤੇ ਤੁਰਪਾਈ ਕਰ ਦਾਂਗੇ, ਇੱਧਰੋਂ ਵੀ ਇਸੇ ਤਰ੍ਹਾਂ ਹੀ ਆਪਾਂ ਇਸ ਤਰ੍ਹਾਂ ਪਲਟ ਲਾਂਗੇ, ਤਾਂ ਤੁਰਪਾਈ ਲਈ ਤਿਆਰ ਹੋ ਜਾਏਗਾ ਬਣ ਕੇ। ਹੁਣ ਇੱਧਰੋਂ ਤੁਰਪਾਈ ਕਰਕੇ ਆਪਣਾ ਗਲਾ ਤਿਆਰ ਹੋ ਚੁੱਕਿਆ। ਹਾਂਜੀ, ਹੁਣ ਆਪਣੀ ਮੇਨ ਜੋ ਟ੍ਰਿਕ ਆ ਗਲਾ ਪਿੱਛੇ ਨੂੰ ਕਿਉਂ ਜਾਂਦਾ ਉਹ ਆਪਾਂ ਕਿਵੇਂ ਵੇਖ ਉਹਨੂੰ ਕਰਨਾ ਕੱਪੜੇ ਨੂੰ ਅਟੈਚ। ਇਹ ਨਾ ਇੱਕ ਮੋਸਟਲੀ ਕੁਐਸਚਨ ਆਉਂਦਾ ਵੀ ਜਦੋਂ ਆਪਾਂ ਆਹ ਵਾਲਾ ਪਲੇਟ ਪਾਉਣੇ ਆ ਤਾਂ ਆਪਣਾ ਫਰੰਟ ਵਾਲਾ ਸਾਈਡ ਛੋਟਾ ਹੋ ਜਾਂਦਾ ਤੇ ਬੈਕ ਵਾਲਾ ਸਾਈਡ ਵੱਡਾ ਹੋ ਜਾਂਦਾ, ਤਾਂ ਉਹਨੂੰ ਆਪਾਂ ਕਿਵੇਂ ਮੈਨੇਜ ਕਰਨਾ, ਉਸ ਚੀਜ਼ ਨੂੰ ਮੈਨੇਜ ਕਰਨ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਰਹੀ ਹਾਂ ਹੁਣ। ਇਹਨੂੰ ਆਪਾਂ ਇੱਥੋਂ ਕੀ ਕਰਾਂਗੇ, ਇਹੀ ਇਹ ਹੈ ਕਿ ਗਲਾ ਪਿੱਛੇ ਨੂੰ ਜਾਣ ਦਾ ਮੇਨ ਰੀਜ਼ਨ ਵੀ ਬਣ ਜਾਂਦੀ ਹੈ ਚੀਜ਼। ਆਪਾਂ ਇੱਥੋਂ ਜਿਹੜੇ ਆਪਾਂ ਹਿੱਪ ਵਾਲੇ ਕੱਟਸ ਲਗਾਏ ਸੀ, ਬੈਕ ਸਾਈਡ 'ਤੇ ਵੀ ਲਗਾਏ ਸੀ ਅਤੇ ਫਰੰਟ 'ਤੇ ਵੀ ਲਗਾਏ ਸੀਗੇ, ਇਹਨੂੰ ਆਪਾਂ ਬਿਲਕੁਲ ਇੱਥੇ ਅਟੈਚ ਕਰ ਲਾਂਗੇ। ਜੇ ਤੁਹਾਨੂੰ ਲੱਗਦਾ ਕਿ ਅੱਗੇ ਪਿੱਛੇ ਨੂੰ ਖਿਸਕ ਜਾਣਗੇ ਤਾਂ ਤੁਸੀਂ ਇੱਥੇ ਪਿੰਨ ਵੀ ਅਪਲਾਈ ਕਰ ਸਕਦੇ ਹੋ, ਨਹੀਂ ਤਾਂ ਕੋਟਨ ਸੂਟ 'ਤੇ ਤਾਂ ਚੰਗੀ ਤਰ੍ਹਾਂ ਜੰਮ ਜਾਂਦਾ ਕੱਪੜਾ। ਹੁਣ ਇਹਨੂੰ ਆਪਾਂ ਇਸੇ ਆਪਾਂ ਨੀਚੇ ਵਾਲਾ ਕੱਪੜਾ ਚੰਗੀ ਤਰ੍ਹਾਂ ਇਹਨੂੰ ਖਿੱਚ ਲਾਂਗੇ ਤਾਂ ਕਿ ਇਹਦੇ ਵਿੱਚ ਕੋਈ ਵਲ ਨਾ ਰਹੇ। ਉਸੇ ਤਰ੍ਹਾਂ ਹੀ ਆਪਾਂ ਫਰੰਟ ਵਾਲੇ ਕੱਪੜੇ ਨੂੰ ਵੀ ਖਿੱਚ ਕੇ ਲਗਾ ਲਾਂਗੇ, ਪਹਿਲਾਂ ਇੱਥੋਂ ਤੱਕ ਲਗਾਵਾਂਗੇ, ਆਪਣਾ ਪਲੇਟ ਤੱਕ ਆਪਣਾ ਕੱਪੜਾ ਬਿਲਕੁਲ ਇਕੁਅਲ ਆਏਗਾ। ਦੈਨ ਉਸ ਤੋਂ ਬਾਅਦ ਆਪਣੇ ਇਹ ਪਲੇਟ ਪਈ ਹੋਈ ਹੈ, ਇਸ ਕਰਕੇ ਕੱਪੜਾ ਥੋੜ੍ਹਾ ਜਿਹਾ ਇੱਧਰ ਨੂੰ ਜਾਏਗਾ, ਤਾਂ ਆਪਾਂ ਨੂੰ ਇਹਦੀ ਟੈਨਸ਼ਨ ਨਹੀਂ ਲੈਣੀ ਕਿ ਅੰਦਰ ਨੂੰ ਕੱਪੜਾ ਕਿਉਂ ਜਾ ਰਿਹਾ। ਇਹ ਕੱਪੜਾ ਅੰਦਰ ਨੂੰ ਜਾਏਗਾ ਹੀ ਜੇ ਆਪਾਂ ਪਲੇਟਸ ਪਾਵਾਂਗੇ, ਕਿਉਂਕਿ ਪਲੇਟਸ ਪਾਵਾਂਗੇ ਤਾਂ ਕੱਪੜਾ ਘਟੇਗਾ ਹੀ। ਹੁਣ ਆਪਾਂ ਕੀ ਕਰਨਾ, ਆਪਾਂ ਮੇਨ ਜੋ ਕੰਮ ਕਰਨਾ ਇਹਨੂੰ ਇੱਥੋਂ ਰੱਖ ਕੇ
कपड़े नू एथे एथे रख लांगे। आधा इंच कपड़ा उपर जाएगा। आधा इंच कपड़ा क्यों उत्ते जाएगा? कारण अपनी साइड जेड़ी कमर वाली प्लेट पई आ ओ वाला कपड़ा कटेगा ते ए वाला कपड़ा उपर तां वध जांदा है ते इधरों भी कपड़ा वधेगा। ए ए टेंशन नहीं लैनी कि के कपड़ा वध रहा इक्वल क्यों नहीं आ रहा। इस चीज नू छड के चलना आपां। हुण आपां इथों इस निशान ते एक सीन लगा लांगे। इहनू इसे तरह ही लैके आउणा आपां मशीन ते हौली हौली। हुण आपां इथों कट रखदे होए आपां इहनू इथों सीन लगा लांगे। इहनू प्लेट नू इथों रख के सीन नू बड़े ध्यान नाल लगाउणा। हुण आपां हिप्स नू वी ध्यान नाल रखना कि अपने हिप्स वाले कट आ जो वो इक्वल आने चाहिए आ। देखो अपने इक्वल आ रहे हैं बिल्कुल। इधर वो कपड़ा भी इक्वल आ रहा है। इधरों उपर जाके थोड़ा जिहा वध रहा कपड़ा। ये वधेगा ही। इहनू आपां बाद विच मैनेज कर लांगे कटिंग करके। आपां स्टिच लगा के कंप्लीट कर लांगे। इथों आपां हुण घुमा के डबल सीन लगावांगे। ਹਾਂਜੀ ਹੁਣ ਆਪਾਂ ਜਿਹੜਾ ਆਪਣਾ ਇਹ ਵਾਲਾ ਕੱਪੜਾ ਐਕਸਟਰਾ ਬਚਿਆ ਹੋਇਆ ਇੱਥੋਂ ਵੀ ਥੋੜ੍ਹਾ ਜਿਹਾ ਐਕਸਟਰਾ ਕੱਪੜਾ ਇਹਨੂੰ ਆਪਾਂ ਕੱਟ ਕਰ ਦਾਂਗੇ। ਇਹਨਾਂ ਆਪਾਂ ਧਿਆਨ ਨਾਲ ਕੱਟ ਕਰਨਾ, ਜ਼ਿਆਦਾ ਨਹੀਂ ਕੱਟ ਕਰਨਾ। ਜਿਸ ਹਿਸਾਬ ਨਾਲ ਆਪਣੀ ਮੋਢੇ ਦੀ ਕਾਟ ਪਈ ਹੋਈ ਆ ਉਸੇ ਤਰੀਕੇ ਨਾਲ ਹੀ ਕੱਟ ਕਰਨਾ। ਇਸੇ ਤਰ੍ਹਾਂ ਹੀ ਆਪਾਂ ਹੁਣ ਦੂਸਰੀ ਸਿਲਾਈ ਵੀ ਲਗਾ ਲਾਂਗੇ। ਹਾਂਜੀ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸੀਨ ਲਗਾ ਲੈਣੀ ਆ। ਉਹਦੇ ਵਿੱਚ ਵੀ ਆਪਾਂ ਕੀ ਕਰਾਂਗੇ, ਪਹਿਲਾਂ ਆਪਾਂ ਆਪਣੇ ਇਹ ਵਾਲੇ ਕੱਟ ਮੈਚ ਕਰ ਲਾਂਗੇ, ਫਿਰ ਇਹਨੂੰ ਇੱਥੇ ਰੱਖਦੇ ਹੋਏ ਆਪਾਂ ਧਿਆਨ ਨਾਲ ਪੂਰਾ ਕੱਪੜਾ ਖਿੱਚ ਕੇ ਲਗਾਉਣਾ। ਜ਼ਿਆਦਾ ਵੀ ਨਹੀਂ ਖਿੱਚਣਾ ਕੱਪੜਾ ਕਿ ਆਪਾਂ ਉਹ ਕੱਪੜਾ ਖਿੱਚ ਕੇ ਜਮਾਂ ਇਹਦੇ ਇਕੁਅਲ ਕਰ ਦੇਣਾ। ਨਹੀਂ, ਜਿੱਥੇ ਕੱਪੜਾ ਬੈਠ ਰਿਹਾ ਉਹਨੂੰ ਆਪਣੀ ਜਗ੍ਹਾ 'ਤੇ ਰਹਿਣ ਦੇਣਾ। ਜਿੱਥੇ ਕੱਪੜਾ ਆਪਣੇ ਆਪ ਜਾ ਰਿਹਾ ਉਸੇ ਜਗ੍ਹਾ 'ਤੇ, ਆਹ ਜਗ੍ਹਾ ਆਹ ਵਾਲਾ ਕੱਪੜਾ ਆਪਣਾ ਥੋੜ੍ਹਾ ਜਿਹਾ ਵਧੇਗਾ। ਇਹ ਮੈਂ ਤੁਹਾਨੂੰ ਦੁਬਾਰਾ ਫਿਰ ਦੱਸ ਰਹੀ ਹਾਂ। ਹੁਣ ਆਪਾਂ ਇਹਨੂੰ ਇੱਥੇ ਸੀਨ ਲਗਾ ਲਾਂਗੇ। ਮੇਨ ਜੋ ਧਿਆਨ ਰੱਖਣ ਵਾਲੀਆਂ ਗੱਲਾਂ ਹੁੰਦੀਆਂ, ਆਪਾਂ ਨੀਚੇ ਤੋਂ ਹਿੱਪ ਤੋਂ ਕੱਟ ਹੁੰਦੇ ਆ ਜਿਹੜੇ ਆਪਾਂ ਲਗਾਏ ਹੁੰਦੇ ਆ ਕਟਿੰਗ ਟਾਈਮ। ਆਪਾਂ ਹਿੱਪ 'ਤੇ ਕੱਟ ਲਗਾਉਣੇ ਆ, ਆਪਾਂ ਫਿਟਿੰਗ ਵਾਲੇ ਨਿਸ਼ਾਨ 'ਤੇ ਅਤੇ ਪਲੇਟਸ 'ਤੇ ਕੱਟ ਲਗਾਉਣੇ ਆ। ਉਹਨਾਂ ਦਾ ਲਗਾਉਣ ਦਾ ਮੇਨ ਰੀਜ਼ਨ ਇਹੀ ਹੁੰਦਾ ਕਿ ਉਹਨਾਂ ਕੱਟਸ ਦੀ ਹੈਲਪ ਨਾਲ ਆਪਾਂ ਅਗਲਾ ਅਤੇ ਪਿਛਲਾ ਜਿਹੜਾ ਆਪਣਾ ਫਰੰਟ ਅਤੇ ਬੈਕ ਸਾਈਡ ਹੁੰਦੀ ਆ ਉਹਨੂੰ ਆਪਾਂ ਈਜ਼ਲੀ ਮੈਚ ਕਰ ਸਕਦੇ ਹਾਂ। ਹਾਂਜੀ, ਮੇਨ ਜਿਹੜੀ ਤੁਹਾਡੀ ਮਿਸਟੇਕ ਹੁੰਦੀ ਆ, ਤੁਸੀਂ ਹਮੇਸ਼ਾ ਇਹਨੂੰ ਉੱਪਰੋਂ ਹੀ ਅਟੈਚ ਕਰਦੇ ਹੋ। ਉੱਪਰੋਂ ਤੁਸੀਂ ਅਟੈਚ ਕਰਨ ਤੋਂ ਬਾਅਦ ਉੱਪਰਲੇ ਕੱਪੜੇ ਨੂੰ ਜ਼ਿਆਦਾ ਖਿੱਚ ਕੇ ਆਪਾਂ ਇਸ ਦੇ ਨਾਲ ਮੈਚ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੈਕ ਸਾਈਡ ਦੇ ਇਸ ਕੱਟ ਨਾਲ ਮੈਚ ਕਰਨ ਦੀ ਕੋਸ਼ਿਸ਼ ਕਰਦੇ ਹੋ। ਇਸ ਕਾਰਨ ਕਰਕੇ ਜਦੋਂ ਉੱਪਰਲਾ ਕੱਪੜਾ ਖਿੱਚਿਆ ਜਾਊਗਾ ਤਾਂ ਆਪਣਾ ਗਲਾ ਜਿਹੜੀ ਫਿਟਿੰਗ ਆ ਉਹ ਪਰਫੈਕਟ ਤਰੀਕੇ ਨਾਲ ਨਹੀਂ ਬੈਠਦੀ। ਜੇ ਫਿਟਿੰਗ ਪਰਫੈਕਟ ਤਰੀਕੇ ਨਾਲ ਨਹੀਂ ਬੈਠੂਗੀ ਤਾਂ ਆਪਣਾ ਗਲਾ ਪਿੱਛੇ ਨੂੰ ਚਲਾ ਜਾਂਦਾ। ਇੱਕ ਹੋਰ ਰੀਜ਼ਨ ਵੀ ਹੈ ਜਿਹਦੇ ਨਾਲ ਗਲਾ ਪਿੱਛੇ ਨੂੰ ਜਾਂਦਾ, ਉਹ ਆਪਾਂ ਪਾਰਟ 2 ਦੇ ਵਿੱਚ ਕਲੀਅਰ ਕਰਦੇ ਹਾਂ, ਜਿਵੇਂ ਕਿ ਬਾਜੂ ਨੂੰ ਅਟੈਚ ਕਰਨਾ। इस वीडियो दे विच तुहानू समझ आ गई होगी कि अपना गला पिछे नू क्यों जांदा है। बस इन्हां खास गल्लां दा ध्यान रखना हुंदा तां जे आपां इन्हां खास गल्लां दा ध्यान रख के सूट नू स्टिच करदे हां तां अपना गला पिछे नू नहीं जाएगा। धन्यवाद।